वैसे तो प्रोग्राम इंशाल्लाह असी कुछ देर बाद लाइव होवेगा फिर दोबारा झोले लकवे के हवाले नाल, लेकिन मैं आखिया चलो दोस्त असी अपने नन्ने भाई को आया से अज नन्ने भाई को अज माशाल्लाह असी बहुत शानदार खाना खाधा जी। अल्लाह पाक मेरे भरा नूं होर दया दे जी, बहुत मजा आया जी। तो मैं आख्या चल दो मिनट कोठे दे आए हैं भाई अनवर मुखा साहब उस्ताद मोहतरम वो भी नाल सन, कुछ दोस्त साढ़े नाल होर आए ने अपना तारकाबाद तो असं उन्हों का भी जिक्र नाल करते हैं जी। छड़ लो जी, छड़ना जी नहीं छड़ना तो ना छोड़ो जी। हाँ जी लो जी, ऐ जी मेरे भरा की छत का व्यू है जी, आ देखो जी सामने जी शिगिरद ने जी उस्ताद अनवर मुखा साहब के जी चंदियां तलावों तो बर्ड ने जी ए मेरे भाई सानू स्पैशल अच्छ मिलना आया जी। मैं इन्हों का बहुत शुक्रगुजार हाँ जी। ए तारकाबाद तो है जी, टैडी उस्ताद हैं जी, नानो नानो हाँ जी। ना अच्छा जी ठीक है जी, नानो भाई की हाल चाल है? ठीक ठाक जी। नानो भाई तुहाडा बहुत शुक्रिया, तुहाडा ना अज जो मैं निकलना सी ना तो उस्ताद मोहतरम फरमा रहे थे कि दो मेहमान तुहानू मिलन वास्ते तारकाबाद दोस्तां ने आना, नन्ने भाई ने बुलाए अज। अच्छा शौक शुक फिर कैसा जा रहा तुहाडा जी? हाँ तुम मेरे यार का ना अपना लेंदे पे हो ना जफर दफर कही जाते पे तो मैं समझ नहीं आ रही ओ भाई जफरी जेड़ा ना जफरी असी शुरू तो जफरी भाई कहा ना तो हूँ जफरी जो कहा ना तो मैं आख्या ओहो यार जफरी भाई का तो मैंने पता जी। ठीक हो गया जी, तो असी इंशाल्लाह भी गपशप कर देंगे दोबारा, तो कुछ दोस्त साढ़े नाल होर भी आए हैं जी, तुहाडे नाल एक दोस्त होर आया जी, नाल एक भाई सानू होर माशाल्लाह बागे तो बागेवाल तो है जी। की नाम जी भाई तुहाडा? हैं नसीम भाई चौधरी नसीम साहब आए माशाल्लाह। हाँ जी नसीम भाई ठीक हो जी, नसीम भाई शौक शुक भी करते थे, किदा का शौक हो रहा जी अजकल? अच्छा तुम ये देख लो दोस्तों कि ये शौक जड़ा है ना ये रंग रूप ऊंच नीच हर चीज़ तो बाला, कोई अमीर गरीब का कोई तसव्वुर नहीं, कोई पढ़े लिखे या अनपढ़ का कोई तसव्वुर नहीं, अनपढ़ ने भी कबूतर रखे आ पढ़े लिखे ने भी कबूतर रखे हुए। ठीक है जी, तो अपना माशाल्लाह रेश मुबारक वाले कबूतर बाज भी हो सकते हैं, साढ़े वर्गे मुछा मुनी वाले भी हो सकते हैं। है जी जी नसीम भाई ਤੁਹਾਡਾ बहुत शुक्रिया जी। नाल भाई आए ने जी, ये भी तारकाबाद तो ही आए ने जी, की ना ਤੁਹਾਡਾ जी? है वेद भाई, वेद भाई वेदपाल के कोलों आए ने जी। है वेद भाई ਤੁਹਾਡੇ को भी इंशाल्लाह जिस दिन कि चक्कर लगा ना तो फिर ਤੁਹਾਡੇ को उधर आवेंगे, उत्थे मेरे ससुराल इतने ने वेद पार्क होंगे ने, पांच नंबर गली है मामू दी, पांच नंबर गली च है अपने अबो तो अगली गली मेरे ससुराल। देख लो जी कैसा वक्त आ गया जी कि मैंने समझा रहे हैं बार क्या बात है जी माशाल्लाह जी। एक तो जी हूँ जी इधर हूँ कर दिया जी शुरू, इधर मेरे उस्ताद तुसी भी इधर आओ ना। लो जी साढ़े एहसान भाई आए ना जी, एहसान भाई हूँ आ ही गए ने, हूँ अस की कह सकते सान की हाल है? सान माशाल्लाह तू साड़ी बहुत खिदमत की है माशाल्लाह जी, खाना तेरा जिहड़ा सी माशाल्लाह बहुत अच्छा सी, मैनू बड़ा मज़ा आया जी, खास उहदे ते टिक्कियां भी बहुत मज़ेदार बनी सी, टिक्कियां भी अच्छियां सी, चावल भी अच्छे सी, ते जिहड़े पाए जिहड़े सी ना दिल करदा पैक करा के जांदा नाल लैके जावां, ऐ तेरे बहुत मज़ेदार माशाल्लाह बने सी जी। आसान भाई अल्लाह पाक तैनूं खुश रखे जी, इदां खिदमतां भरावां दीआं वड्डिआं दीआं करदा रहे, अल्लाह पाक तैनूं ज़ायदा दे। ओ भाई जी कित्थों बागे तो जी, की नाम पाया ना आजम भाई? एक आजम भाई भी आए ने, मैंने उन्होंने मतलब पता नहीं, लेकिन वेलकम जी, वेलकम जनाब, इन्होंने वेलकम पहुंच गए थोड़े तो मैं इतने पहुंच गया, बड़ा कुछ पहुंचेगा साढ़े को, हर शायद ताड़ी बाबा जी पहुंच जानी है, तुम यही फिक्र पी है पहुंचेगी नहीं पहुंचे। लो जी मेरा भरा जी जी साध मुखा जी, मेरा पीर भाई जी, असं हूँ की करिए जी, ਸਾਡੇ ਵੱਡੇ ਨੇ ਜੀ। ਹਾਂਜੀ ਸਾਡੇ ਮੌਸਮ ਇਧਰ ਮੂੰਹ ਤੇ ਕਰੋ, ਸਾਡੇ ਅਲੱਗ ਪਹੁੰਚ ਗਏ ਲੋ ਜੀ, ਸਾਥ ਪਹੁੰਚ ਗਏ ਸਾਡੇ ਕੋਲ, ਥੋੜੀ ਦੇਰ ਬਾਅਦ ਫਿਰ ਆਵਾਂਗਾ। ਲੇਕਿਨ ਹਾਂ ਲੇਕਿਨ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਅਸੀਂ ਨਾ ਜਿਹੜਾ ਪ੍ਰੋਗਰਾਮ ਜਿਹੜਾ ਕੀਤਾ ਸੀ ਅੱਜ ਤੋਂ ਕੋਈ ਵੀਕ ਪਹਿਲਾਂ ਲਕਵੇ ਝੋਲੇ ਦੇ ਹਵਾਲੇ ਨਾਲ, ਉਹਦੇ ਵਿੱਚ ਡਿਬੇਟ ਤਾਂ ਹੋਰ ਵੀ ਬਹੁਤ ਸਾਰੀ ਹੋ ਸਕਦੀ ਸੀ, ਲੇਕਿਨ ਕੁਝ ਗੱਲਾਂ ਉਸ ਦਿਨ ਰਹਿ ਗਈਆਂ
ਜਿਹੜੀਆਂ ਅਸੀਂ ਪੂਰੀਆਂ ਨਹੀਂ ਕਰ ਸਕੇ ਲੇਕਿਨ ਜਿਹੜੀ ਗੱਲ ਜਿੰਨੀ ਕੁ ਦੱਸੀ ਸੀ ਉਹ ਅਥੈਂਟਿਕ ਸੀ ਉਹ 'ਚ ਕੋਈ ਪ੍ਰੋਬਲਮ ਨਹੀਂ ਸੀ ਬਹੁਤ ਸਾਰੇ ਦੋਸਤਾਂ ਦੇ ਹਿੰਦ ਸਿੰਧ ਤੋਂ ਬਾਹਰੋਂ ਅੰਦਰੋਂ ਹਰ ਜਗ੍ਹਾ ਫੋਨ ਆਏ ਉਹਨਾਂ ਦੇ ਵਿੱਚ ਦੋ ਚੀਜ਼ਾਂ ਹੋਰ ਵੀ ਸੀਗੀਆਂ ਜਿਹੜੀਆਂ ਕਿ ਮੈਂ ਉੱਧਰ ਨਹੀਂ ਕਰ ਸਕਿਆ ਮਸਲਨ ਉਹਦੇ ਵਿੱਚ ਇਹ ਸੀ ਕਿ ਦੋਸਤ ਜਿਹੜੇ ਸੀ ਮੇਰੇ ਅੰਦਰੂਨੇ ਸਿੰਧ ਦੇ ਜਾਂ ਬਲੋਚਿਸਤਾਨ ਵਾਲੇ ਦੋਸਤ ਜਿਹੜੇ ਸੀ ਉਹ ਉਹਨਾਂ ਨੂੰ ਪੰਜਾਬੀ ਨਹੀਂ ਸੀ ਆਉਂਦੀ ਮੈਂ ਪੰਜਾਬੀ ਬੋਲਦਾ ਪਿਆ ਸੀ ਉਹਨਾਂ ਨੇ ਕਿਹਾ ਕਿ ਜਦੀ ਬਾਈ ਤੁਸੀਂ ਉਰਦੂ ਵੀ ਨਾਲ ਬੋਲਿਆ ਕਰੋ ਹਾਲਾਂਕਿ ਮੈਂ ਪ੍ਰੋਗਰਾਮ ਜ਼ਿਆਦਾ ਉਰਦੂ 'ਚ ਕਰਦਾ ਰਹਿੰਦਾ ਲੇਕਿਨ ਅੱਜ ਮੈਂ ਕੋਸ਼ਿਸ਼ ਕਰਾਂਗਾ ਕਿ ਦੋਸਤਾਂ ਨੂੰ ਉਹਨਾਂ ਨੂੰ ਉਰਦੂ ਵਿੱਚ ਵੀ ਟਾਕ ਜਿਹੜੀ ਕੀਤੀ ਜਾਵੇ ਤਾਂ ਕਿ ਦੋਸਤ ਜਿਹੜੇ ਪੰਜਾਬੀ ਵਾਲੇ ਤਾਂ ਉਰਦੂ ਸਮਝ ਲੈਂਦੇ ਨੇ ਲੇਕਿਨ ਜਿਹੜੇ ਸਿੰਧੀ ਵਾਲੇ ਜਾਂ ਬਲੋਚਿਸਤਾਨ ਵਾਲੇ ਉਹਨਾਂ ਵਿਚਾਰੇ ਜਿਹੜੇ ਦੂਰ ਦਰਾਜ ਵਾਲੇ ਉਹਨਾਂ ਨੂੰ ਪੰਜਾਬੀ ਦੀ ਸਮਝ ਨਹੀਂ ਸਹੀ ਤਰ੍ਹਾਂ ਲੱਗਦੀ ਉਹਨਾਂ ਨੂੰ ਫਿਰ ਕਿਸੇ ਨਾ ਕਿਸੇ ਕੋਲ ਟ੍ਰਾਂਸਲੇਟ ਕਰਵਾਉਣਾ ਪੈਂਦਾ ਸਮਝਣਾ ਪੈਂਦਾ ਮੁਸ਼ਕਿਲ ਕਿਆ ਹੈ ਮਤਲਬ ਇੱਦਾਂ ਦੇ ਬਹੁਤ ਸਾਰੇ ਕਮੈਂਟ ਸੀ ਹਾਂਜੀ ਠੀਕ ਹੈ ਨਾ ਉਹਦੇ 'ਚ ਮਿੱਟੀ ਦਾ ਤੇਲ ਪਤਾ ਨਹੀਂ ਕਹਿੰਦਾ ਬੋਤਲ ਮੈਂ ਕਿਹਾ ਹੈ ਹਾਂਜੀ ਅਤੇ ਦੋਸਤੋ ਅੱਜ ਜਿਹੜਾ ਨਾ ਤੁਹਾਨੂੰ ਮੈਂ ਜਿਹੜਾ ਉਹਨੂੰ ਡਿਟੇਲ ਨਾਲ ਅੱਜ ਤੁਹਾਨੂੰ ਜਿਹੜੀ ਚੀਜ਼ ਦੱਸਾਂਗਾ ਦੋ ਚੀਜ਼ਾਂ ਦਾ ਇਜ਼ਾਫਾ ਕਰਾਂਗੇ ਅਤੇ ਨਾਲ ਤੁਹਾਨੂੰ ਜਿਹੜਾ ਉਹ ਬਰਡ ਜਿਹੜਾ ਸੀ ਬਿਲਕੁਲ ਉਲਟੀ ਤੌਣ ਕਰਕੇ ਜਿਹੜਾ ਬੈਠਾ ਸੀ ਉਦਨ ਜਿਹੜਾ ਮੈਂ ਉਦਨ ਜਿਹੜੇ ਖੁਰਾਕ ਦਿੱਤੀ ਸੀ ਉਦਨ ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਇਸ ਟਾਈਮ ਉਹਦੀ ਪੋਜੀਸ਼ਨ ਕੀ ਹੈ ਕਿਉਂ ਜੀ ਬਜ਼ੁਰਗੋ ਇੱਦਾਂ ਹੀ ਦੱਸਾ ਦੇ ਮਤਲਬ ਅੱਜ ਉਹ ਦਿਖਾਵਾਂਗੇ ਦੋਸਤਾਂ ਨੂੰ ਕਿ ਉਹ ਕਿੰਨਾ ਕਵਰ ਹੋਇਆ ਜੀ ਉਹਦੀ ਪੋਜੀਸ਼ਨ ਇਸ ਟਾਈਮ ਕੀ ਹੈ ਉਹ ਦਾਣਾ ਖਾ ਰਿਹਾ ਆਪ ਕਿ ਨਹੀਂ ਖਾ ਰਿਹਾ ਕਿ ਖਵਾ ਰਿਹਾ ਜੀ ਮੈਂ ਵੈਸੇ ਅਰਜ਼ ਕੀਤੀ ਹੈ ਨਾ ਅਸੀਂ ਜਾ ਕੇ ਦਿਖਾਵਾਂਗੇ ਤਾਂ ਪਤਾ ਲੱਗੇਗਾ ਦੋਸਤਾਂ ਨੂੰ ਕਿ ਯਾਨੀ ਕਿ ਜਿਹੜੀ ਅਸੀਂ ਗੱਲ ਕੀਤੀ ਸੀ ਉਹ ਬਿਲਕੁਲ ਉਸੇ ਤਰ੍ਹਾਂ ਹੀ ਅਲਹਮਦੁਲਿਲਾ ਹੋਈ ਕਿਉਂਕਿ ਮੈਂ ਉਦਨ ਜ਼ਿਕਰ ਕੀਤਾ ਸੀ ਕਿ ਅੱਲਾ ਰਸੂਲ ਦੇ ਫਜ਼ਲ ਨਾਲ ਠੀਕ ਹੋ ਜਾਏਗੀ ਹਾਲਾਂਕਿ ਉਹ 3 ਸਾਲਾਂ ਪੁਰਾਣਾ ਝੋਲਾ ਸੀ ਉਹ ਅੱਜ ਡਿਬੇਟ ਕਰਾਂਗੇ ਨਾ ਹਾਂਜੀ ਉਹ ਅੱਜ ਹੋ ਜਾਏਗਾ ਚਲੋ ਉਹ ਵੀ ਅਸੀਂ ਲੈਂਦੇ ਹਾਂ ਜੀ ਲਓ ਜੀ ਮੇਰੇ ਨਾਨਾ ਭਾਈ ਆ ਗਏ ਜੀ ਨਾਨਾ ਭਾਈ ਕੀ ਹਾਲ ਨਾਨਾ ਭਾਈ ਇੱਕ ਤੇ ਤੁਹਾਡੀ ਅੱਜ ਖਿਦਮਤ ਦਾ ਬਹੁਤ ਸ਼ੁਕਰੀਆ ਜੀ ਅੱਲਾ ਪਾਕ ਮੇਰੇ ਭਰਾ ਨੂੰ ਰਿਸਕ ਦਾ ਦੇ ਤੁਸੀਂ ਅੱਜ ਮਾਸ਼ਾਅੱਲਾ ਸਾਡੇ ਨਾਲ ਬੜਾ ਪਿਆਰ ਕੀਤਾ ਜੀ ਅੱਜ ਸਪੈਸ਼ਲ ਖਾਣਾ ਕੀਤਾ ਸੀਗਾ ਨਾਨੇ ਭਾਈ ਨੇ ਜੀ ਆਹ ਕੁਝ ਬਰਡ ਪਏ ਨੇ ਜੀ ਤੁਹਾਨੂੰ ਨਾਨੇ ਭਾਈ ਦਾ ਸ਼ੌਕ ਹੈਗਾ ਥੋੜ੍ਹਾ ਜਿਹਾ ਜੀ ਇਹਨਾਂ ਦੇ ਵਿੱਚ ਦੋ ਤਿੰਨ ਜਿਹੜੇ ਐਸੇ ਬਰਡ ਨੇ ਜੀ ਮੇਰੀ ਪਸੰਦ ਦੇ ਜਿਨ੍ਹਾਂ ਦੇ ਬੱਚੇ ਔਰ ਆਪ ਜਿਹਨੂੰ ਉੱਠਦੇ ਸ਼ਾਮ ਨੂੰ ਬੈਠਦੇ ਆ ਜੀ ਠੀਕ ਆ ਜੀ ਉਹਨਾਂ 'ਚ ਉਹਨਾਂ ਨੂੰ ਲਾਖੇ ਕਹਿੰਦੇ ਨੇ ਅੱਜ ਮੈਂ ਦੇਖਦਾ ਨਾਨਾ ਭਾਈ ਕਾਲੇ ਵੀ ਹਾਂ ਤੁਹਾਡੇ ਕਾਲੇ ਵੀ ਮੈਨੂੰ ਨਾ ਲੱਖਾਂ ਕਬੂਤਰ ਦਾ ਵੀ ਸ਼ੌਕ ਅੱਜ ਥੋੜ੍ਹਾ ਜਿਹਾ ਕਰਵਾਉਂਦੇ ਦੋਸਤਾਂ ਨੂੰ ਅਤੇ ਨਾਲ ਕਾਲੇ ਦਾ ਵੀ ਸ਼ੌਕ ਕਰਵਾਓ ਜੀ ਦੋਸਤੋ ਕਾਲਾ ਕਬੂਤਰ ਦੀ ਜਿਹੜੀ ਤਾਰੀਫ ਇਹ ਆ ਨਾਨਾ ਭਾਈ ਕਿ ਇਹ ਕਬੂਤਰ ਜੇ ਢੰਗੇ ਤੋਂ ਤੁਸੀਂ ਉਡਾਤਾ ਤਾਂ ਢੰਗੇ 'ਤੇ ਬੈਠ ਜਾਣਾ ਜੇ ਆਪਣੇ ਘਰੋਂ ਛੱਡ ਕੇ ਤੁਸੀਂ ਮੇਰੇ ਘਰ ਛੱਡ ਕੇ ਆਏ ਹੋ ਅਤੇ ਇਹ ਅਗਲੇ ਦਿਨ ਉੱਥੇ ਉੱਡ ਕੇ ਬੈਠੇਗਾ ਉੱਥੋਂ ਤੁਸੀਂ ਨਿੰਮ 'ਤੇ ਬਿਠਾ ਦਿੱਤਾ ਇਹਨੂੰ ਫਰਜ਼ ਕੀਤਾ ਇਹ ਅਗਲੇ ਦਿਨ ਉਹ ਨਿੰਮ 'ਤੇ ਆਣ ਕੇ ਬੈਠੇਗਾ ਬਿਲਕੁਲ ਇਸੇ ਤਰ੍ਹਾਂ ਹੀ ਆ ਜੀ ਕਬੂਤਰ ਜੀ ਦੋਸਤੋ ਇੱਦਾਂ ਦਾ ਲਾਜਵਾਬ ਬਰਡ ਮੈਂ ਬਹੁਤ ਸ਼ਾਦੋ ਨਾਦਰ ਦੇਖੇ ਬਹੁਤ ਘੱਟ ਬਰਡ ਦੇਖੇ ਜੀ ਕਰਾਓ ਜੀ ਉਸਤਾਦ ਸ਼ੌਕ ਕਰਵਾਏਗਾ ਕੌਣ ਕਰਾ ਰਿਹਾ ਜੀ ਉਸਤਾਦ ਉੱਥੇ ਬੈਠ ਜਾਓ ਉਸਤਾਦ ਜੀ ਬੈਠ ਜਾਓ ਤੁਸੀਂ ਵੀ ਇੱਧਰ ਨਾਲ ਆ ਜਾਓ ਇੱਧਰ ਆ ਜਾਓ ਬਾਈ ਇੱਧਰ ਨਾਲ ਹੋ ਜਾਓ ਸਾਹਿਬ ਨਾਲ ਆ ਜਾਓ ਲਓ ਜੀ ਇਹ ਉਹ ਬਰਡ ਹੈ ਦੋਸਤੋ ਜਿਹੜੀ ਮੈਂ ਤਾਰੀਫ ਨੀਲੇ ਦੀ ਕਰਕੇ ਹਟਿਆ ਜੀ ਬਾਬੀ ਉੱਥੇ ਰੱਖਵਾ ਲਿਓ ਉਹਨੂੰ ਪਹਿਲਾਂ ਮੈਨੂੰ ਸਾਰੇ ਅੱਖ ਦਿਖਾਓ ਜੀ ਪਹਿਲਾਂ ਅਤੇ ਲਓ ਜੀ ਠੀਕ ਇੱਦਾਂ ਦੇ ਕਬੂਤਰ ਮੈਂ ਨਹੀਂ ਜੇ ਪਾਕਿਸਤਾਨ 'ਚ ਲਿਖੇ ਜੀ ਜਿੱਥੋਂ ਜਿਹੜੇ ਤੁਸੀਂ ਛੱਡਦੇ ਪਏ ਹੋ ਜਾਂ ਤੁਸੀਂ ਆਪਣੇ ਘਰ ਲੈ ਗਏ ਹੋ ਤੁਹਾਡਾ ਘਰ ਨਾਲ ਦੀ ਗਲੀ 'ਚ ਹੈ ਅਤੇ ਇਹ ਨੰਨੇ ਦੇ ਭਾਈ ਦੇ ਘਰ ਦੇ ਆਏ ਬਾਅਦ ਵੀ ਜੱਦੀ ਸਾਹਿਬ ਦੇ ਬੱਚਾ ਆ ਗਿਆ ਸੀ ਮੇਰੇ ਘਰ ਵਾਪਸ ਆ ਗਿਆ ਸੀ ਮੈਂ ਤਾਂ ਗੱਲ ਕੀਤੀ ਸੀ ਜੀ ਠੀਕ ਆ ਜੀ ਲਓ ਜੀ ਦਿਖਾਓ ਜੀ ਇਹਦਾ ਕੀ ਸਿਰ ਦੇਖੋ ਜੀ ਇਹਨੂੰ ਸਾਰਾ ਦਿਖਾਓ ਹਾਂਜੀ ਬਾਬੇ ਬਸ ਠੀਕ ਇੱਥੇ ਇਹ ਲਓ ਜੀ ਪੂਰਾ ਗੱਲ ਕੋਈ ਗੱਲ ਨਹੀਂ ਇਹ ਫੁੱਲ ਵਿਊ ਦੇਖੋ ਜੀ ਇਹ ਨਹੀਂ ਸਾਹ ਜੀ ਸਾਡੇ ਮੈਂ ਹਜੇ ਪਰ ਨਹੀਂ ਦੇਖਾ ਜੀ ਪਰ ਖੋਲ੍ਹੋ ਕੁੰਦੇ ਵੈਸੇ ਤਾਂ ਕੱਟੇ ਹੋਏ ਆ ਦਿਖਾ ਦੇ ਬਸ ਠੀਕ ਆਹ ਦੋਸਤੋ ਕਟਿੰਗ 'ਚ ਹੈਗਾ ਬਾਹਰ ਕੱਢ ਦੇਣੇ ਨਾ ਭਾਈ ਇਸ ਕਰਕੇ ਬਾਹਰ ਕਬੂਤਰ ਕੱਢਣ ਦੀ ਵਾਰ ਡਰ ਲੱਗਾ ਰਹਿੰਦਾ ਨਾਲੇ ਫਿਰ ਕੀਮਤੀ ਬਰਡ ਹੈਗਾ ਇਹਨਾਂ ਦਾ ਠੀਕ ਹੋ ਗਿਆ ਜੀ ਬਹੁਤ ਸ਼ੁਕਰੀਆ ਸਾਹ ਮਤਲਬ ਮੇਰੀ ਅੱਖਾਂ ਇੱਕ ਵਾਰੀ ਫਿਰ ਦਿਖਾਓ ਮੈਂ ਨਾ ਇਸ ਅੱਖ ਦੀ ਕਬੂਤਰ ਦੀ ਅੱਖ ਫਿਰ ਦਿਖਾਉਣੀ ਚਾਹੁੰਦਾ ਕਿ ਅੱਲਾਹ ਪਾਕ ਨੇ ਇਹਨੂੰ ਕਿਹੜੀ ਸ਼ੈ ਲਾਈ ਹੈ ਇੰਨੀ ਅਕਲ ਦਿੱਤੀ ਹੈ ਲਓ ਜੀ ਦੋਸਤੋ ਨੀਲਾ ਕਬੂਤਰ ਹੈ ਜੀ ਬੇਸਿਕਲੀ ਇਹ ਫੈਸਲਾਬਾਦ ਤੋਂ ਹੀ ਬਿਲੋਂਗ ਕਰਦਾ ਹੈ ਕਬੂਤਰ ਜਿਹੜਾ ਹੁਣ ਇਹ ਇਹਦੇ ਵਿੱਚ ਬਹੁ ਜੀ ਦੇ ਤੁਮੇ ਕਬੂਤਰ ਵੀ ਸ਼ਾਮਿਲ ਹੈ ਬਹੁ ਹਸਨ ਸਾਹਿਬ ਵਾਲੇ ਸਿਆਹ ਕਬੂਤਰ ਹਾਂ ਸਿਆਹ ਬੱਚੇ ਵੀ ਨਿਕਲਦੇ ਇਹਨਾਂ 'ਚੋਂ ਅਤੇ ਲੇਕਿਨ ਇਹਨਾਂ ਦੇ ਵਿੱਚ ਇੱਕ ਨਾਲ ਜਿਹੜੀ ਮਾਦੀ ਇਹਨਾਂ ਨੇ ਭਾਈ ਕਿਹੜੀ ਲੱਗੀ ਹੈ ਇਹਨਾਂ 'ਚੋਂ ਚੀਨੀ ਹੈ ਚੀਨੀ ਸੀ ਨਾ ਛੱਤ ਅੱਛਾ ਆਹ ਦੇਖੋ ਜੀ ਬਰਡ ਜੀ ਵਾਹ ਜੀ ਵਾਹ ਇਸ ਬਰਡ ਦਾ ਮੈਂ ਤੁਹਾਨੂੰ ਦੱਸ ਘਟਿਆ ਜੀ ਮੈਂ ਇੱਦਾਂ ਦੇ ਬਰਡ ਨਹੀਂ ਜੇ ਦੇਖੇ ਜੀ ਜੀ ਉਸਮਾਨ ਗੁਲ ਜੀ ਵਾਲੇਕਮ ਅਸਲਾਮ ਬਹੁਤ ਸ਼ੁਕਰੀਆ ਜੀ ਵਾਚ ਕਰਨ ਦਾ ਜੀ ਖਿਦਰਾ ਯਾਦ ਬਾਈ ਵੈਲਕਮ ਹੋ ਗਿਆ ਜੀ
ਬਹੁ ਇਜਾਜ਼ ਜੀ ਫੈਸਲਾਬਾਦ ਸਾਡੀ ਕਬੂਤਰ ਪਰਵੀ ਦੇ ਰੋਸ਼ਨ ਅਤੇ ਚਮਕਦੇ ਸਤਾਰੇ ਜੀ ਸਾਡੇ ਯੂਨੀਅਨ ਦੇ ਮਾਸ਼ਾਅੱਲਾ ਸੀਨੀਅਰ ਅਹੁਦੇਦਾਰਾਂ 'ਚ ਮਾਸ਼ਾਅੱਲਾ ਸ਼ੁਮਾਰ ਹੁੰਦਾ ਇਹਨਾਂ ਦਾ ਜੀ ਬਹੁ ਇਜਾਜ਼ ਬਹੁ ਬਿੰਦੀ ਵੀ ਕਹਿੰਦੇ ਨੇ ਬਹੁ ਜੀ ਨੂੰ ਬਹੁਤ ਅੱਛੇ ਮਾਸ਼ਾਅੱਲਾ ਸਾਡੇ ਸੀਨੀਅਰ ਵੀ ਨੇ ਅਤੇ ਅੱਛੇ ਪਲੇਅਰ ਵੀ ਨੇ ਜੀ ਵੈਲਕਮ ਕਰਦੇ ਹਾਂ ਜੀ ਆਪਣੇ ਸ਼ੋਅ 'ਚ ਜੀ ਮਲਿਕ ਇਮਰਾਨ ਮੁਨੀਰ ਸਾਹਿਬ ਜੀ ਔਕਾੜੇ ਤੋਂ ਵੈਲਕਮ ਹੋ ਗਿਆ ਜੀ ਇਮਰਾਨ ਰਾਜ ਸਾਹਿਬ ਸਾਡੇ ਨਾਲ ਲਾਹੌਰ ਜੀ ਉਸਤਾਦ ਇੰਤਖਾਬ ਆਲਮ ਉਰਫ ਖਾਬੀ ਉਹਨਾਂ ਦੇ ਲਾੜੇ ਸ਼ੀਰ ਜੀ ਇਹਨਾਂ ਕੋ ਜਿਹੜੇ ਕਬੂਤਰ ਨੇ ਨਾ ਅਮਾਮਦੀਨ ਬਹੁਤ ਅੱਛੇ ਕਬੂਤਰ ਇਹਨਾਂ ਕੋਲ ਪਏ ਜੀ ਅਸਲ ਕਬੂਤਰ ਅਮਾਮਦੀਨ ਇਹਨਾਂ ਕੋਲ ਪਏ ਨੇ ਜੀ ਦੋਸਤੋ ਇਮਰਾਨ ਬਾਈ ਕੋ ਅਮਾਮਦੀਨ ਕਬੂਤਰ ਬਹੁਤ ਸਾਰਾ ਬਹੁਤ ਲਾਜਵਾਬ ਕਬੂਤਰ ਪਏ ਨੇ ਜੀ ਅੱਛਾ ਜੀ ਅੱਗੇ ਆਗਾ ਜੀ ਆਦਿ ਰਾਜਪੂਤ ਬੇਟਾ ਸਾਊਦੀ ਅਰਬ ਤੋਂ ਜੀ ਨਹੀਂ ਦੁਬਈ ਤੋਂ ਜੀ ਵਾਲੇਕੁਮ ਸਲਾਮ ਵਰਹਮਤੁੱਲਾ ਵਰਕਾਤੁ ਕੀ ਹਾਲ ਚਾਲ ਹੈ ਜੀ ਰਾਜਪੂਤ ਸਾਹਿਬ ਠੀਕ ਠਾਕ ਹੋ ਰਾਧੀਓ ਜੀ ਜੀ ਮੁਹੰਮਦ ਅਨਵਰ ਖਾਨ ਮਰਵਤ ਜੀ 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 ਅਸਾਦ ਅਖਲਾਕ ਖਾਨ ਸਾਹਿਬ ਦੇ ਸ਼ਹੀਦ ਨੇ ਜੀ ਬੜੇ ਪਿਆਰੇ ਸ਼ਹੀਦ ਨੇ ਜੀ ਮਾਸ਼ਾਅੱਲਾ ਜੀ ਆਮਰ ਮਲਕ ਸਾਹਿਬ ਜੀ ਵੈਲਕਮ ਜੀ ਦੋਸਤੋ ਵਾਚ ਕਰਦੇ ਰਹੋ ਜੀ ਲਾਈਕ ਕਮੈਂਟ ਸ਼ੇਅਰਿੰਗ ਕਰੋ ਮੈਂ ਤੁਹਾਨੂੰ ਹੋਰ ਨਾਲ ਸ਼ੁਕਰ ਇਹ ਮਾਦੀ ਨਾਲ ਲੱਗੀ ਆ ਜੀ ਇਸ ਕਬੂਤਰ ਨਾਲ ਜੀ ਹੈ ਲੱਗੀ ਸਾਹਿਬ ਜੀ ਦੇਖੋ ਜੀ ਦੋਸਤ ਇਹ ਚੀਨੇ ਬੱਚੇ ਵੀ ਕੱਢਦਾ ਨੀਲੇ ਬੱਚੇ ਵੀ ਕੱਢਦਾ ਅਤੇ ਕਿਆ ਬਾਤ ਆ ਹੁਣ ਇਹ ਅੱਲਾ ਜਾਣਦਾ ਕਿ ਲੋਹਾ ਲੱਕੜੀ ਨਾਲ ਤਰਦਾ ਪਿਆ ਕਿ ਲੱਕੜੀ ਲੋਹੇ ਨਾਲ ਤਰਦੀ ਪਈ ਠੀਕ ਹੈ ਨਾ ਜੀ ਅਤੇ ਮਾਰ ਲੇਕਿਨ ਦੋਵੇਂ ਹੀ ਬਰਡ ਜਿਹੜੇ ਨਾ ਉਹ ਬੜੇ ਲਾਜਵਾਬ ਆ ਤੁਸੀਂ ਆਹ ਦੇਖੋ ਨਾ ਹੁਣ ਆਹ ਮੈਂ ਤੁਹਾਨੂੰ ਜਿਹਾ ਪਰ ਦਿਖਾ ਰਿਹਾ ਇਹ ਉਹਦਾ ਸੱਤਵਾਂ ਪਰ ਅੱਠਵਾਂ ਪਰ ਸੱਤਵਾਂ ਅੱਠਵਾਂ ਜੀ ਅੱਠਵਾਂ ਦਸਵਾਂ ਨੌਵਾਂ ਅਤੇ ਦਸਵਾਂ ਵਿਚਕਾਰ ਪਰ ਖਾਲੀ ਹੈ ਦੇਖੋ ਆਹ ਸੱਤਵਾਂ ਪਰ ਹੈ ਅੱਠਵਾਂ ਪਰ ਹਾਂਜੀ ਲਓ ਜੀ ਦੋਸਤੋ ਇਹ ਅੱਠਵਾਂ ਪਰ ਤੁਸੀਂ ਦੇਖੋ ਜਿੰਨਾ ਬਰਡਾਂ ਦੇ ਇਹ ਪਰ ਹੋਣਗੇ ਜੀ ਅਤੇ ਫਿਰ ਤੁਸੀਂ ਆਪ ਹੀ ਅੰਦਾਜ਼ਾ ਕਰ ਸਕਦੇ ਹੋ ਔਰ ਬੈਠਦੇ ਵੀ ਸ਼ਾਮ ਨੂੰ ਜੇ ਇਹ ਨਹੀਂ ਕਿ ਮਤਲਬ ਘੱਟ ਉੱਠਦੇ ਨੇ ਬਹੁਤ ਉੱਠਦੇ ਨੇ ਜ਼ਬਰਦਸਤ ਕਿਆ ਬਾਤ ਹੈ ਜੀ ਹਾਂਜੀ ਬੈਠੇ ਵੀ ਨਹੀਂ ਜਾਂਦੇ ਇਹ ਬਹੁਤ ਲਾਜਵਾਬ ਬਰਡ ਹੈ ਜੀ ਮਾਸ਼ਾਅੱਲਾ ਹਾਂਜੀ ਕਿਆ ਬਾਤ ਹੈ ਜੀ ਮਾਸ਼ਾਅੱਲਾ ਲਓ ਜੀ ਇੱਕ ਜਿਹੜਾ ਬਰਡ ਜਿਹੜੇ ਨਾ ਛੱਡੋ ਬਹੁਤ ਛੱਡ ਦਿਓ ਠੀਕ ਹੋ ਗਿਆ ਜੀ ਮਾਸ਼ਾਅੱਲਾ ਇੱਕ ਇਹ ਬਰਡ ਹੈ ਜੀ ਇਹ ਬਰਡ ਮੇਰਾ ਫੇਵਰੇਟ ਬਰਡ ਹੈ ਜੀ ਨੰਨੇ ਭਾਈ ਦਾ ਜੀ ਇਹ ਮੈਂ ਜਦੋਂ ਪਹਿਲੀ ਦਫ਼ਾ ਦੇਖਿਆ ਨਾ ਅਤੇ ਮੈਂ ਬੜਾ ਹੈਰਾਨ ਹੋਇਆ ਬਰਡ ਦੇਖ ਕੇ ਮੈਂ ਕਿਹਾ ਯਾਰ ਇਹਦੀਆਂ ਅੱਖਾਂ ਅੱਖਾਂ ਮੈਨੂੰ ਥੋੜ੍ਹੀਆਂ ਚੇਂਜ ਲੱਗਦੀਆਂ ਲੇਕਿਨ ਬਰਡ ਨਸਲਵਾਈਜ਼ ਹੋਰ ਬਣ ਲੱਗਦਾ ਬੈਠੋ ਬੈਠੋ ਹਾਂ ਦੇਖੋ ਲਓ ਜੀ ਆਪਣਾ ਕੀ ਨਾਂ ਦੱਸਿਆ ਸੀ ਆਦਮ ਭਾਈ ਸਾਨੂੰ ਸ਼ੌਕ ਨਾਲ ਕਰਵਾਉਂਗਾ ਜੀ ਲੱਖ ਕਬੂਤਰ ਦਾ ਜੀ ਇਹ ਇੱਕ ਤੇਰਾ ਸਾਹ ਦੇਖੋ ਪਹਿਲਾਂ ਜੀ ਇਹ ਫੁੱਲ ਵਿਊ ਦੇਖੋ ਇਸ ਕਬੂਤਰ ਦਾ ਜੀ ਮਾਸ਼ਾਅੱਲਾ ਇਹ ਮੇਰਾ ਜੀ ਡਾਜੇ ਪੂਰਾ ਜੀ ਤੁਸੀਂ ਉੱਥੇ ਰਹਿੰਦੇ ਲਓ ਜੀ ਦੇਖੋ ਜੀ ਇਹਦੀ ਸ਼ਕਲ ਇਹਦੀ ਸੂਰਤ ਤੁਹਾਨੂੰ ਮੈਂ ਦਿਖਾਉਣਾ ਜਨਾਬ ਤੁਸੀਂ ਇਹਦਾ ਸਟਾਈਲ ਦੇਖੋ ਇਸ ਕਬੂਤਰ ਦਾ ਕਿੰਨਾ ਚੌੜੀ ਛਾਤੀ ਹੈ ਜੀ ਭਲਵਾਨਾਂ ਵਰਗੀ ਛਾਤੀ ਹੈ ਜੀ ਪਿੱਛੋਂ ਇੱਕ ਪਰ ਨਜ਼ਰ ਆਏਗਾ ਤੁਹਾਨੂੰ ਜੀ ਆਹ ਦੇਖੋ ਜੀ ਅੱਲਾਹੁ ਅਕਬਰ ਕਿਆ ਬਾਤ ਹੈ ਇਹ ਛਾਤੀ ਦੇਖੋ ਜੀ ਇਹਦੀ ਆਹ ਮਾਸ਼ਾਅੱਲਾ ਜੀ ਕਿਆ ਬਾਤ ਹੈ ਇਹਦੇ ਸ਼ੋਲਡਰ ਦੇਖੋ ਜੀ ਕਰੋ ਫਰੰਟ ਮੇਰੇ ਵੱਲ ਜੀ ਫਰੰਟ ਮੇਰੇ ਵੱਲ ਕਰੋ ਤਾਂ ਚੁੱਕੋ ਨੂੰ ਤਾਂ ਲੈ ਕੇ ਆਓ ਥੋੜ੍ਹਾ ਜਿਹਾ ਆਹ ਲਓ ਜੀ ਇਹਦਾ ਫਰੰਟ ਦੇਖੋ ਜੀ ਕਿਆ ਬਾਤ ਹੈ ਦੋਸਤੋ ਇਸ ਕਬੂਤਰ ਦਾ ਟਾਈਮ ਹੀ ਪੂਰਾ ਨਹੀਂ ਜਾਂਦਾ ਵੱਲਾ ਇਸ ਕਬੂਤਰ ਦਾ ਟਾਈਮ ਪੂਰਾ ਨਹੀਂ ਜਾਂਦਾ ਇਹਦੇ ਬੱਚੇ ਵੀ ਉੱਦਾਂ ਉੱਡਦੇ ਜੀ ਔਰ ਬਹੁਤ ਹੀ ਲਾਜਵਾਬ ਬਰਡ ਹੈ ਜੀ ਜਦੋਂ ਉੱਡਿਆ ਸ਼ਾਮ ਹੀ ਪਾਈ ਜਾਂਦੇ ਜੀ ਦਿਖਾਓ ਜਿਹੜੇ ਹੁਣ ਸਾਨੂੰ ਅੱਖ ਦਿਖਾਓ ਥੋੜ੍ਹੀ ਜਿਹੀ ਜੀ ਫਿਰ ਇਹ ਪਰ ਵੀ ਦੇਖਦੇ ਜੀ ਬਿਸਮਿਲ੍ਲਾ ਦੀ ਬਰਕਤ ਛੱਡ ਦੇ ਹੁਣ ਠੀਕ ਹੋ ਨਹੀਂ ਬਸ ਮੈਂ ਕਰ ਲਿਆ ਲਓ ਜੀ ਆਹ ਲਾਖਾ ਬਰਡ ਜੀ ਇਹ ਇਹਨਾਂ ਦੇ ਘਰ ਦਾ ਜੀ ਆਪਣੇ ਨੰਨੇ ਭਾਈ ਦੇ ਜੀ ਮੈਂ ਕਿਹਾ ਕਿ ਇੱਦਾਂ ਦੇ ਲਾਜਵਾਬ ਬਰਡ ਮੈਂ ਬਹੁਤ ਜ਼ਿੰਦਗੀ ਘੱਟ ਦੇਖੇ ਕਮਾਲ ਦਾ ਬਰਡ ਹੈ ਜੀ ਜਦੋਂ ਉੱਡਿਆ ਇਹਨੇ ਜਦੋਂ ਵੀ ਉੱਡਿਆ ਨਾ ਪੈਰ ਚੁੱਕ ਲਿਆ ਅਤੇ ਸ਼ਾਮ ਨੂੰ ਬੈਠਾ ਜੀ ਨਾ ਕੋਈ ਸਰਦੀਆਂ ਦਾ ਨਾ ਕੋਈ ਗਰਮੀਆਂ ਦਾ ਤਲਕ ਆ ਜੀ ਇਹ ਨੰਨਾ ਭਾਈ ਤੁਹਾਡੇ ਕੋਲ ਕਿੰਨੀ ਕੁ ਦੇਰ ਦਾ ਹੈਗਾ ਜੀ ਅੰਦਾਜ਼ਾ ਤਕਰੀਬਨ ਮੇਰੇ ਕੋਲ 3-4 ਸਾਲ ਦੇ ਹੈ ਅੱਛਾ ਜੀ ਤੁਹਾਡੇ ਕੋਲ ਪੁੱਤ ਜਦੋਂ ਦਾ ਹੈ ਠੀਕ ਹੋ ਗਿਆ ਠੀਕ ਹੋ ਗਿਆ ਮਾਸ਼ਾਅੱਲਾ ਜੀ ਮਾਸ਼ਾਅੱਲਾ ਠੀਕ ਹੋ ਗਿਆ ਲਓ ਜਿਹੜੇ ਪਰ ਪੁਰ ਹਾਂ ਜੀ ਇਹਦੇ ਹੁਣ ਪਰ ਤਾਂ ਕੱਟੇ ਆ ਜੀ ਲੇਕਿਨ ਇਹਨੇ ਤੁਹਾਨੂੰ ਸ਼ਦਾਦੇ ਪਰ ਦਿਖਾਉਣਾ ਜੀ ਮੈਂ ਦੇਖੋ ਜੀ ਮੇਰੇ ਨਾਲ ਅਲੀ ਫਜ਼ਾਨ ਡੋਗਰ ਆਇਆ ਜੀ ਸ਼ੇਖਪੁਰ ਵਾਲੀ ਸਾਈਡ ਤੋਂ ਦੋਸਤਾਂ ਦਾ ਜੀ ਜੀ ਦੇਖੋ ਜੀ ਦੋਸਤੋ ਇਹਨਾਂ ਕਬੂਤਰਾਂ ਦੇ ਸ਼ੌਕੀਨ ਬਹੁਤ ਸਾਰੇ ਆਏ ਨੇ ਜੀ ਬੈਠੋ ਤੁਸੀਂ ਬਸ ਬਹਿਣਾ ਨਾ ਬੈਠੋ ਤੁਸੀਂ ਦੇਖੋ ਇਹਨਾਂ ਪਰਾਂ ਦੀ ਸ਼ੇਪ ਦੇਖੋ ਜੀ ਕਿਆ ਬਾਤ ਹੈ ਮਾਸ਼ਾਅੱਲਾ ਇਹਨਾਂ ਦਾ ਨੰਨੇ ਭਾਈ ਇਹਨਾਂ ਮਾਦੀ ਕਿਹੜੀ ਲੱਗੀ ਹੈ ਮਾਦੀ ਇਹਦਾ ਜੋੜਾ ਦਿਖਾਓ ਸਾਰਾ ਜੀ ਨਾਲ ਜੀ ਇਹ ਕੀ ਆ ਗਿਆ ਜੀ ਛੱਡੋ ਹਾਂਜੀ ਇਹਨੂੰ ਛੱਡੋ ਅਤੇ ਲਓ ਜੀ ਦੇਖੋ ਜੀ ਸ਼ੇਰੂ ਇਹ ਆਹ ਦੇਖੋ ਜੀ ਮਾਸ਼ਾਅੱਲਾ ਚਲੋ ਜੀ ਹਾਂਜੀ ਇਹ ਕਿਹੜਾ ਬੜਾ ਆਇਆ ਜੀ ਹੈ ਕਿਹੜਾ ਜੀ ਬਾਬਾ ਜੀ
ਕੋਈ ਨਿਆ ਕਿਹੜਾ ਨੇ ਭਾਈ ਉਹ ਜਿਹੜਾ ਜ਼ਿਆਦਾ ਬੱਚਾ ਡਾਉਂਦਾ ਉਹ ਹੈ ਜਿਹੜਾ ਬੱਚਾ ਬਹੁਤ ਹੁੰਦਾ ਉਹ ਕਾਲਿਆਂ ਦੀ ਮਾਂ ਕਾਲੇ ਦੀ ਅੱਛਾ ਕਾਲੇ ਦੀ ਮਾਂ ਆ ਵਾ ਉਹ ਤਾਂ ਦਾਤੀ ਅੱਛਾ ਠੀਕ ਆ ਉਹ ਤਾਂ ਦਾਤੀ ਠੀਕ ਆ ਛੋਟੇ ਕਾਲੇ ਅੱਛਾ ਅੱਛਾ ਕਾਲੇ ਦੇ ਪੱਠੇ ਦੇ ਬੱਚੇ ਅੱਛਾ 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 ਆ ਵਾ ਲਓ ਜੀ ਦਹੋ ਜੀ ਮਾਦੀ ਜੀ ਜੋੜਾ ਨਾਲ ਦਾ ਦੇਖੀਏ ਤਾਂ ਜੀ ਲਓ ਜੀ ਆਦਮ ਭਾਈ ਹੁਣ ਸਾਨੂੰ ਨਾ ਜੀ ਇਸ ਨਾਲ ਮਾਦੀ ਜਿਹੜੀ ਹੈ ਉਹ ਵੀ ਦਹਾਣਗੇ ਜੀ ਲਓ ਜੀ ਦੇਖੋ ਜੀ ਦੋਸਤੋ ਬਹੁਤ ਹੀ ਲਾਜਵਾਬ ਜੋੜਾ ਲੱਗਾ ਜੀ ਮਾਸ਼ਾਅੱਲਾ ਮੇਰੇ ਭਰਾ ਦਾ ਜੀ ਕਮਾਲ ਹੈ ਜੀ ਦੋ ਜੀ ਮੈਂ ਤੁਹਾਨੂੰ ਅੱਖ ਵੀ ਦਿਖਾਉਣਾ ਜੀ ਅੱਖ ਦੇਖੋ ਜੀ ਕੈਸੀ ਨਨੇ ਨਨੇ ਭਾਈ ਇਹ ਜਿਹੜੀ ਮਾਦੀ ਵੀ ਉਡਾਈ ਹੈ ਪਹਿਲਾਂ ਦੀ ਕਿ ਨਹੀਂ ਇਹ ਕੈਸੀ ਉੱਡਦੀ ਰਹੀ ਹਾਂਜੀ ਤਕਰੀਬਨ ਢਾਈ ਤਿੰਨ ਵਜੇ ਆਮ ਰੂਟੀਨ ਤੇ ਬੈਂਦੀ ਆਮ ਬੈਠਦੀ ਆ ਆਮ ਬੈਠੀ ਸੁਭਾ ਉਡਾ ਦਿਓ ਆ ਪੰਜ ਸੱਤ ਘੰਟੇ ਦਾ ਆਪਣੇ ਪੰਜ ਛੇ ਘੰਟੇ ਛੱਡੋ ਹਾਂਜੀ ਬਿਸਮਿਲ ਠੀਕ ਹੋ ਗਿਆ ਲਓ ਜੀ ਹਾਂ ਕੋਈ ਗੱਲ ਜੀ ਮਾਦੀ ਜਿਸ ਨਾਲ ਨਾਲ ਮਾਸ਼ਾਅੱਲਾ ਇਹ ਜਿਹੜੇ ਭਾਈ ਇਹਦੇ ਬੱਚੇ ਸਾਰੇ ਇਦਾਂ ਦੇ ਨਿਕਲਦੇ ਆ ਕਿ ਜਾਂ ਰੰਗ ਉਹਨਾਂ ਦੇ ਕੋਈ ਗਹਿਰੇ ਗੋਰੇ ਵੀ ਨਿਕਲਦੇ ਵਿੱਚੋਂ ਸਫੈਦ ਵੀ ਨਿਕਲੇ ਹੁੰਦੇ ਆ ਹਾਂ ਤੇ ਬਾਅਦ ਦੇ ਵਿੱਚ ਉਹ ਵੀ ਲੱਖੇ ਹੋ ਜਾਂਦੇ ਠੀਕ ਆ ਰੰਗ ਝਾੜ ਲੈਂਦੇ ਬਾਅਦ ਸਾਫ ਕਰ ਲੈਂਦੇ ਇਹ ਕਿਹੜਾ ਜੀ ਇਹ ਜੋੜਾ ਕਿਹੜਾ ਆਇਆ ਜੀ ਇਹ ਫੜਿਆ ਉਸਤਾਦ ਵਾਲੇ ਕਾਲਿਆਂ ਦੇ ਅੱਛਾ ਜੀ ਇਹ ਇਹਨਾਂ ਦਾ ਕੀ ਟਰੈਕ ਰਿਕਾਰਡ ਆ ਮੈਂ ਦੱਸੋ ਕੋਈ ਇਹਨਾਂ ਦਾ ਸਮਝਾਓ ਦੱਸੋ ਇਹਨਾਂ ਦਾ ਕੀ ਇਹਨਾਂ ਦਾ ਰਿਕਾਰਡ ਇਹ ਜੀ ਸਾਡੇ ਕੋਲ ਜਿਹੜਾ ਵੀ ਬੱਚਾ ਨਿਕਲਿਆ ਹਾਂਜੀ ਅਲਹਮਦੁਲਿਲਾ ਅਜੇ ਤੱਕ ਕਦੀ ਜ਼ਾਇਆ ਨਹੀਂ ਹੋਇਆ ਠੀਕ ਹੋ ਗਿਆ ਉਡਾਰ ਇਹਨਾਂ ਦੀ ਵੀ ਸ਼ਾਮ ਸ਼ਾਮ ਤੱਕ ਬੱਚੇ ਵੀ ਸ਼ਾਮ ਨੂੰ ਬੱਚੇ ਵੀ ਸ਼ਾਮ ਇਹਨੂੰ ਤਾਂ ਅਸੀਂ ਉਡਾਉਂਦੇ ਹੀ ਨਹੀਂ ਇਹਨੂੰ ਤਾਂ ਪਾਰੀ ਨਹੀਂ ਦੇਈਦਾ ਜੀ ਠੀਕ ਸਾਡਾ ਇੰਨਾ ਕੀਮਤੀ ਹੈ ਦਿਖਾਓ ਇਹਨਾਂ ਦੀ ਅੱਖਾਂ ਅੱਖਾਂ ਦਿਖਾਓ ਮੈਨੂੰ ਕੋਈ ਪਤਾ ਲੱਗੇ ਲਓ ਜੀ ਅਸਾਨ ਭਾਈ ਅੱਜ ਬਹੁਤ ਫਾਰਮ 'ਚ ਅਤੇ ਗੁੱਸੇ 'ਚ ਨੇ ਚੌਲ ਬਹੁਤ ਇਹਨਾਂ ਨੇ ਖਾਧੇ ਨੇ ਅਤੇ ਜਿਹੜਾ ਨਾ ਇਹ ਜਿਹੜਾ ਕਬੂਤਰ ਦਿਖਾ ਰਹੇ ਨੇ ਉਹਨਾਂ ਦਾ ਕਹਿੰਦੇ ਤੋਬਾ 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 ਜੀ ਜਿਹੜੇ ਪਿੱਛੋਂ ਭੁੱਖਾ ਰਹੇ ਆ ਨਾ ਅੱਜ ਪੂਰਾ ਕੀਤਾ ਨਹੀਂ ਨਹੀਂ ਭੁੱਖ ਭੁੱਖ ਨਹੀਂ ਸੀ ਹੈਗੀ ਉਹ ਕੋਈ ਨਹੀਂ ਮਿਲਿਆ ਸਾਨੂੰ ਨਹੀਂ ਮਿਲਿਆ ਅਸੀਂ ਭੁੱਖੇ ਰਹਿ ਗਏ ਮਾਸ਼ਾਅੱਲਾ ਜੀ ਬਹੁਤ ਅੱਛਾ ਸ਼ੁਕਰੀਆ ਜੀ ਸ਼ੁਕਰੀਆ ਠੀਕ ਹੋ ਗਿਆ ਜੀ ਮੀਆਂ ਤਾਰ ਸਾਹਿਬ ਜੀ ਯੂਨਾਨ ਤੋਂ ਮੇਰੇ ਨਾਲ ਆਇਆ ਨਾ ਜੀ ਵੈਲਕਮ ਹੋ ਗਿਆ ਜੀ ਅੱਜ ਭਾਈ ਇਹ ਕੀ ਹੈ ਜੀ ਇਹ ਨਾਲ ਨਾਰਾ ਲਗਾ ਨਾਲ ਮਾਦੀਆ ਨਾਲ ਲੱਗੀ ਉਹਦੇ ਨਾਲ ਮਾਸ਼ਾਅੱਲਾ ਬੜੀ ਵੱਡੀ ਮਾਦੀਆ ਨਾ ਕਿਆ ਬਾਤ ਹੈ ਚਲੋ ਬਸ ਠੀਕ ਹੋ ਗਿਆ ਛੱਡ ਅੱਖਾਂ ਦਾ ਸ਼ੋਕ ਕਰਾਉਣ ਲੱਗਾ ਜੀ ਤੁਹਾਨੂੰ ਅੱਛਾ ਜੀ ਕਿਹੜੀਆਂ ਅੱਖਾਂ ਦਾ ਇਹ ਤਾਂ ਸਾਡੇ ਕਬੂਤਰ ਲੈ ਕੇ ਆਉਣ ਲੱਗਾ ਹੈਂ ਸੋਹਣੀਆਂ ਖਾਣਾ ਜੀ ਅੱਛਾ ਪਰਾਸੀ ਤਾਂ ਸੋਹਣੀਆਂ ਅੱਖਾਂ ਨਹੀਂ ਕਹਿੰਦੇ ਸੋਹਣੀਆਂ ਹਾਂ ਤੁਹਾਡੀਆਂ ਸੋਹਣੀਆਂ ਬਿਲਕੁਲ ਸੋਹਣੀਆਂ ਸੋਹਣੀਆਂ ਆਪਣੀਆਂ ਆਪਣੀਆਂ ਬਹੁਤ ਅੱਛਾ ਬਰਡ ਲੈ ਕੇ ਆਉਂਦਾ ਜੀ ਕਿਹੜਾ ਜੀ ਕੀ ਕਹਿੰਦੇ ਤੁਸੀਂ ਕੀ ਨਾਂ ਨੂੰ ਰੱਖਿਆ ਇਹਦਾ ਸੋਹਣੀਆਂ ਖਾਣਾ ਜੀ ਸੋਹਣੀਆਂ ਖਾਣਾ ਜੀ ਸੋਹਣੀਆਂ ਖਾਣਾ ਛੇ ਉਡਾ ਰਿਹਾ ਬੱਚੇ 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 ਫਿਰ ਦੇ ਜੀ ਮਾਸ਼ਾਅੱਲਾ ਤੁਸੀਂ ਪਰ ਵੇਖੋ ਇਹ ਤਾਂ ਦੋਸਤ ਦੱਸ ਸਕਦੇ ਹੁਣ ਜੀ ਜਿਹੜੇ ਦੇਖਦੇ ਪਏ ਆ ਉਹਨਾਂ ਨੂੰ ਹਰ ਸ਼ਾ ਨਜ਼ਰ ਆਉਂਦੀ ਹੈ ਜੀ ਕਿਆ ਬਾਤ ਹੈ ਮਾਸ਼ਾਅੱਲਾ ਆ ਜੀ ਕਿਆ ਬਾਤ ਹੋ ਗਈ ਸ਼ੁਕਰੀਆ ਸ਼ੁਕਰੀਆ ਅੱਛਾ ਜੀ ਬਾਬਾ ਜੀ ਸ਼ੁਕਰੀਆ ਅਦਾ ਕਰੋ ਉਸਤਾਦ ਮੋਤ ਭਾਈ ਨਨੇ ਦਾ ਜੀ ਆਪਾਂ ਚੱਲਣਾ ਵੀ ਹਾਂ ਜੀ ਅਤੇ ਆਪਾਂ ਜਿਹੜਾ ਹਾਲੇ ਕੰਮ ਜਿਹਾ ਦੋਸਤ ਸਾਡਾ ਵਾਚ ਇੰਤਜ਼ਾਰ ਕਰਦੇ ਪਏ ਆਪਾਂ ਲਕਵੇ ਦਾ ਉਹ ਸਿਲਸਿਲਾ ਸ਼ੁਰੂ ਕਰਾਂਗੇ ਦੋਸਤੋ ਕੁਝ ਦੇਰ ਬਾਅਦ ਅਸੀਂ ਫਿਰ ਲਾਈਵ ਹੋ ਜਾਣਾ ਜੀ ਮੇਰੇ ਨਾਲ ਤਾਰਕਾਬਾਦ ਤੋਂ ਦੋਸਤ ਆ ਸੀ ਭਾਈ ਵਹੀਦ ਭਾਈ ਅਤੇ ਟੈਡੀ ਭਾਈ ਨਾਨੂ ਭਾਈ ਨਾਨੂ ਭਾਈ ਮੇਰੇ ਯਾਰ ਜ਼ਫਰੀ ਦੇ ਬਹੁਤ ਅੱਛੇ ਦੋਸਤ ਨੇ ਜੀ ਹਾਂਜੀ ਉਸਤਾਦ ਹੈ ਜੀ ਅਤੇ ਨੰਨਾ ਭਾਈ ਦਾ ਵੀ ਸ਼ੁਕਰੀਆ ਬੇਟੇ ਨੰਨੇ ਭਾਈ ਦੇ ਜੀ ਮਾਸ਼ਾਅੱਲਾ ਜੀ ਅਤੇ ਨਸੀਮ ਭਾਈ ਹਾਂਜੀ ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ ਅਤੇ ਨਸੀਮ ਭਾਈ ਆਇਆ ਸੀ ਨਸੀਮ ਦਾ ਭਾਈ ਦਾ ਵੀ ਬਹੁਤ ਸ਼ੁਕਰੀਆ ਆਜ਼ਮ ਭਾਈ ਸਾਡੇ ਨਾਲ ਬਾਗੇ ਤੋਂ ਸੀਗੇ ਉਹਨਾਂ ਦਾ ਬਹੁਤ ਸ਼ੁਕਰੀਆ ਜੀ ਆਸਾਨ ਤਾਂ ਫਿਰ ਹੈ ਹੀ ਹੈ ਜੀ ਫਿਰ ਬਾਕੀ ਤਾਂ ਗੱਲਾਂ ਸਾਰੀਆਂ ਮੁੱਕ ਗਈਆਂ ਜੀ ਲਓ ਜੀ ਦੋਸਤੋ ਮੈਂ ਇਜਾਜ਼ਤ ਚਾਹਾਂਗਾ ਜੀ ਕੋਈ ਦੋਸਤਾਂ ਦਾ ਜਿਹਨਾਂ ਦਾ ਜ਼ਿਕਰ ਮੈਂ ਨਹੀਂ ਕਰ ਸਕਿਆ ਆਹ ਮੇਰੇ ਨਾਲ ਸੀ ਦੋਸਤ ਸਾਰੇ ਪਿੱਛੇ ਖਲੋਤੇ ਸਾਰੇ ਇਸ ਟਾਈਮ ਮੈਂ ਮੋਨੀਆ ਮੌਜੂਦ ਸੀ ਜੀ ਸਸਤਾਬਾਦ ਲਓ ਜੀ ਮੈਂ ਇਹਨੂੰ ਵਾਇੰਡ ਅਪ ਕਰਦਾ ਜੀ ਲਾਸਟ